अस्सलाम वालेकुम व्यूअर्स, की हाल है ਤੁਹਾਡਾ? ਮੈਂ ਤੇ ਤੁਸੀਂ ਬਿਲਕੁਲ ਠੀਕ ਠਾਕ ਖੈਰ ਖਰੀਅਤ ਨਾਲ ਹੋਗੇ। ਅੱਲਾਹ ਤਾਲਾ ਤੁਹਾਨੂੰ ਪੰਜ ਦੇ ਪਾਸ ਸਦਕੇ ਹਮੇਸ਼ਾ ਖੁਸ਼ ਤੇ ਬਾਦ ਤੇ ਹੱਸਦਾ ਤੇ ਮੁਸਕਰਾਉਂਦਾ ਰੱਖੇ। ਅੱਜ ਦੀ ਇਫਤਾਰੀ ਦੀ ਰੈਸਪੀ ਇਹ ਯਾਨੀ ਕਿ ਕੱਚੀ ਲੱਸੀ ਦੀ, ਤੇ ਅੱਜ ਮੇਰਾ ਦਿਲ ਕਰ ਰਿਹਾ ਸੀ ਕਿ ਅੱਜ ਇਫਤਾਰੀ ਦੇ ਨਾਲ ਕੱਚੀ ਲੱਸੀ ਰੱਖੀ ਜਾਵੇ, ਤੇ ਮੈਂ ਕਿਹਾ ਕਿਉਂ ਨਾ ਹੋਵੇ, ਮੈਂ ਆਪਣੇ ਭੈਣ ਭਰਾਵਾਂ ਨੂੰ ਵੀ ਦੱਸਾਂ ਕਿ ਤੁਸੀਂ ਵੀ ਕੱਚੀ ਲੱਸੀ ਇਫਤਾਰੀ ਦੇ ਨਾਲ ਰੱਖਿਆ ਕਰੋ, ਕਿਉਂਕਿ ਸਾਰਾ ਦਿਨ ਦਾ ਰੋਜ਼ਾ ਰੱਖਿਆ ਹੁੰਦਾ ਵੇ, ਫਿਰ ਨਾਲ ਜਿਹੜੀਆਂ ਬਾਕੀ ਦੀਆਂ ਚੀਜ਼ਾਂ ਹੁੰਦੀਆਂ ਨੇ ਨਾ, ਸਮੋਸੇ ਪਕੌੜੇ ਜੇ ਵੋ, ਅਤੇ ਉਹ ਖਾ ਕੇ ਤਾਂ ਫਿਰ ਬੜੀ ਭੜਗੀ ਲੱਗਦੀ ਹੈ, ਅਤੇ ਨਾਲ ਕੱਚੀ ਲੱਸੀ ਹੋਵੇ ਤਾਂ ਬਹੁਤ ਹੀ ਮਜ਼ਾ ਆਉਂਦਾ ਵੇ। ਅਤੇ ਚਲੋ ਰੈਸਪੀ ਨੂੰ ਸਟਾਰਟ ਕਰਨੇ, ਅਗਰ ਤੁਹਾਨੂੰ ਪਸੰਦ ਆਏਗੀ ਨਾ ਤਾਂ ਲਾਈਕ ਜ਼ਰੂਰ ਕਰ ਦਿਓ। ਸਭ ਤੋਂ ਪਹਿਲੇ ਆਪਾਂ ਨੂੰ ਪਾਣੀ ਪਾਵਾਂਗੇ, ਇੱਕ ਬੋਤਲ ਪਾਣੀ ਦੀ, ਯਾਨੀ ਕਿ 1 ਲੀਟਰ ਪਾਣੀ ਹੈ। ਦੋ ਤਿੰਨ ਲੋਕ ਵਾਸਤੇ ਨਾ 1 ਜੱਗ ਕਾਫੀ ਹੈ। 1 ਕੱਪ ਚੀਨੀ ਪਾ ਦਿਆਂਗੇ, ਕੱਚੀ ਲੱਸੀ ਮਿੱਠੀ ਲੱਸੀ ਹੋਣੀ ਹੈ। ਨਮਕੀਨ ਆਪਣੀ ਮਰਜ਼ੀ ਹੈ, ਅਸੀਂ ਵੈਸੇ ਮਿੱਠੀ ਪਸੰਦ ਕਰਦੇ ਹਾਂ, ਸਾਨੂੰ ਨਮਕੀਨ ਅੱਛੀ ਨਹੀਂ ਲੱਗਦੀ ਹੈ, ਮੇਰੇ ਬੱਚੇ ਨਾ ਖਾਂਦੇ ਨਹੀਂ ਹੈ। ਇਸ ਤਰ੍ਹਾਂ ਆਪਾਂ ਚੀਨੀ ਖੋਲ੍ਹ ਲਾਂਗੇ, ਨਾਲ ਹੀ ਆਪਾਂ ਗਲਾਸ ਦੁੱਧ ਦਾ ਇਹ ਪਾ ਦਿਆਂਗੇ। ਤੁਖ ਮਲੰਗਾ ਸਿਰਫ ਮੈਂ 1 ਚਮਚ ਭੇਜਿਆ ਸੀ, ਇਹ ਮੈਂ ਸਾਰਾ ਹੀ ਪਾ ਦਿਆਂਗੀ। ਇਹਦੀ ਨਾ ਬਹੁਤ ਜ਼ਿਆਦਾ ਠੰਡਕ ਹੁੰਦੀ ਹੈ, ਇਹ ਵੈਸੇ ਵੀ ਨਜ਼ਰ ਵਾਸਤੇ ਬਹੁਤ ਅੱਛਾ ਵੇ। ਜਿਹੜੇ ਇਸ ਤਰ੍ਹਾਂ ਜ਼ਮੀਨ 'ਤੇ ਬੈਠੇ ਹੋਣ ਅਤੇ ਉੱਠ ਕੇ ਖੜ੍ਹੇ ਹੋਣ ਅਤੇ ਉਹਨਾਂ ਦੀਆਂ ਅੱਖਾਂ ਅੱਗੇ ਹਨੇਰਾ ਆ ਜਾਂਦਾ, ਚੱਕਰ ਆਉਣ ਲੱਗ ਪੈਂਦੇ ਨੇ। ਅਗਰ ਹੈ 1 ਹਫ਼ਤਾ ਸੁਬਹ ਖਾਲੀ ਪੇਟ ਪੀਣ ਅਤੇ ਉਹਨਾਂ ਨੂੰ ਕਦੀ ਜ਼ਿੰਦਗੀ 'ਚ ਚੱਕਰ ਨਹੀਂ ਆਏਗਾ, ਕਦੀ ਅੱਖਾਂ ਅੱਗੇ ਹਨੇਰਾ ਨਹੀਂ ਆਏਗਾ। ਇੰਨੀ ਅੱਛੀ ਚੀਜ਼ ਹੈ ਤੁਖ ਮਲੰਗਾ। ਰੂਹ ਅਫਜ਼ਾ ਯਾਨੀ ਕਿ ਇਹ ਜਾਮੀ ਸ਼੍ਰੀ ਹੈ, ਇਹ ਆਪਾਂ ਆਪਣੀ ਮਰਜ਼ੀ ਨਾਲ ਪਾਵਾਂਗੇ। ਦੁੱਧ ਸੋਡੇ ਦੀ ਵੀ ਤੁਹਾਨੂੰ ਮੈਂ ਰੈਸਪੀ ਦਿਆਂਗੀ ਕਿਸੇ ਦਿਨ, ਕਿਉਂਕਿ ਉਹ ਰੋਜ਼ੇ ਨੇ ਸਭ ਤੋਂ ਜ਼ਿਆਦਾ ਹੁੰਦਾ ਵੇ ਕਿ ਲੱਸੀ ਹੋਵੇ ਕੱਚੀ, ਦੂਸਰੀ ਪੱਕੀ ਲੱਸੀ ਹੋ ਜਾਵੇ, ਚਾਟੀ ਦੀ ਲੱਸੀ ਹੋ ਜਾਵੇ, ਸਿਕੰਜੀ ਵੀ ਹੋ ਜਾਵੇ, ਦੁੱਧ ਸੋਡਾ ਜਾਮੀ ਸ਼੍ਰੀ ਟੈਂਗ ਸਿਕੰਜੀ ਇਹ ਵੋ। ਅਤੇ ਅੱਜ ਮੇਰਾ ਦਿਲ ਕਰ ਰਿਹਾ ਸੀ ਕਿ ਆਪਾਂ ਨਾ ਅੱਜ ਕੱਚੀ ਲੱਸੀ ਬਣਾਈਏ। ਇਹ ਵਾਲਾ ਵੀ ਦੁੱਧ ਪਾ ਦਿੰਦੇ ਹਾਂ, ਯਾਨੀ ਕਿ 1 ਗਲਾਸ ਦੁੱਧ ਨਾਲ ਤੁਸੀਂ ਜਿੰਨੀ ਮਰਜ਼ੀ ਕੱਚੀ ਲੱਸੀ ਬਣਾ ਲਵੋ। 2 ਜੱਗ ਵੀ ਚਾਹੋ ਤਾਂ ਤੁਸੀਂ ਬਣਾ ਸਕਦੇ ਹੋ, ਕਿਉਂਕਿ ਮੱਝ ਦਾ ਦੁੱਧ ਘਰ ਦਾ ਦੁੱਧ ਹੁੰਦਾ ਵੇ। ਆਪਾਂ ਬਰਫ਼ ਪਾ ਦਿਆਂਗੇ, ਅੱਛਾ ਕੈਸਾ ਲੱਗ ਰਿਹਾ, ਪਿੰਕ ਪਿੰਕ ਕਲਰ ਕਿੰਨਾ ਸੋਹਣਾ ਲੱਗਣ ਡਿਆ। ਚਲੋ ਜੀ, ਕੱਚੀ ਲੱਸੀ ਆਪਣੀ ਹੋ ਗਈ ਤਿਆਰ, ਵੇਖ ਸਕਦੇ ਤੁਸੀਂ ਤੁਖ ਮਲੰਗਾ। ਹਾਏ ਹਾਏ, ਅਗਰ ਤੁਹਾਨੂੰ ਪਸੰਦ ਆਏ ਤਾਂ ਲਾਈਕ ਜ਼ਰੂਰ ਕਰ ਦਿਓ।